ਪੁਲਿਸ ਦੇ ਖਿਲਾਫ ਧਰਨਾ ਦਿੱਤਾ। ਅੱਜ ਰਣਜੀਤ ਸਿੰਘ ਬਾਗ ਵਿਖੇ ਸੈਂਕੜਿਆਂ ਦੇ ਲਗਭਗ ਪੰਚਾਂ ਸਰਪੰਚਾਂ ਵੱਲੋਂ ਥਾਣਾ ਸਦਰ ਰੂਪਨਗਰ ਦੇ SHO ਅਤੇ ASI ਮੱਖਣ ਦੇ ਖਿਲਾਫ ਸਹੀ ਕਾਰਵਾਈ ਨਾ ਕਰਨ ਤੋਂ ਲੈ ਕੇ ਧਰਨਾ ਦਿੱਤਾ ਗਿਆ। ਇਸ ਮੌਕੇ ਵੱਖ ਵੱਖ ਪਿੰਡਾਂ ਦੇ ਇਕੱਠੇ ਹੋਏ ਪੰਚਾਂ ਸਰਪੰਚਾਂ ਨੇ ਬੋਲਦਿਆਂ ਕਿਹਾ ਕਿ ਸ਼ਨੀਵਾਰ ਦੀ ਰਾਤ ਨੂੰ ਵਿਰੋਧੀ ਪਾਰਟੀ ਵੱਲੋਂ ਘਰਾਂ 'ਤੇ ਹਮਲਾ ਕੀਤਾ ਸੀ, ਜਿਸ ਦੀ ਸ਼ਿਕਾਇਤ ਕਰਨਗੇ ਲੜਕੇ ਦੇ ਹੀ ਪੁਲਿਸ ਵੱਲੋਂ ਮਾਰਕੁੱਟ ਕੀਤੀ ਗਈ। ਇਸ ਸੰਬੰਧੀ ਜਦੋਂ ਥਾਣਾ ਸਦਰ ਦੇ SHO ਰੁਪਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਸਾਰੇ ਇਲਜ਼ਾਮ ਲਗਾ ਰਹੇ ਹਨ, ਇਹ ਬਿਲਕੁਲ ਬੇਬੁਨਿਆਦ ਹਨ। ਇਸ ਪਿੰਡ ਵਿੱਚ ਜਦੋਂ ਦੀ ਪੰਚਾਇਤ ਬਣੀ ਹੈ ਉਦੋਂ ਤੋਂ ਹੀ ਪਾਰਟੀਵਾਦੀ ਚੱਲ ਰਹੀ ਹੈ, ਜੋ ਵੀ ਦੋਸ਼ ਲਗਾਏ ਗਏ ਹਨ ਸਾਰੇ ਹੀ ਬੇਬੁਨਿਆਦ ਹਨ। ਇਸ ਮੌਕੇ ਐਡਵੋਕੇਟ ਕਮਲ ਸੈਣੀ ਅਤੇ ਹੋਰ ਪਿੰਡ ਵਾਸੀਆਂ ਨੂੰ ਲੈ ਕੇ DSP ਨੂੰ SHO ਅਤੇ ASI ਖਿਲਾਫ ਮੰਗ ਪੱਤਰ ਦਿੱਤਾ ਗਿਆ। ਤੁਹਾਡੇ ਦੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ, ਗੱਲ ਸਿਰਫ ਇੰਨੀ ਹੈ ਵੀ ਜਦ ਜ਼ੁਲਮ ਦੀ ਹੱਦ ਹੋ ਜਾਵੇ ਡਿਊਟੀ ਨਿਭਾਉਣ ਵਾਲਾ ਇਹ ਕਹਿ ਦੇਵੇ ਵੀ ਮੈਂ ਤਾਨਾਸ਼ਾਹ, ਜੋ ਮੈਂ ਕਰ ਲਿਆ ਤੁਸੀਂ ਕਰ ਲਓ। ਪੰਚਾਂ ਸਰਪੰਚਾਂ ਨੂੰ ਇਹ ਕਹਿ ਦੇਵੇ ਬਈ ਤੁਸੀਂ ਮੇਰਾ ਆਹ ਫੜ ਲਓ, ਜੋ ਡਾਇਰੈਕਟ ਕਹੋ ਜੋ ਕਿਹਾ। ਸੋ ਐਡੀ ਮਾੜੀ ਗੱਲ ਉਹਨੇ ਐਡੀ ਹਿਮਾਕਤ ਕਰ ਲਈ ਤੇ ਉਹਦੇ ਲਈ ਪ੍ਰਸ਼ਾਸਨ ਨੂੰ ਸਖ਼ਤ ਕਾਰਵਾਈ ਕਰਨੀ ਪੈਣੀ ਹੈ। ਜਿਹੜੇ ਵਿਅਕਤੀ ਅੰਦਰ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਸਮਾਂ ਤੁਹਾਡੇ ਪਰ ਵੀ ਆਉਣਾ, ਚਾਹੇ ਤੁਸੀਂ ਅਧਿਕਾਰੀ ਹੋ ਚਾਹੇ ਕਰਮਚਾਰੀ ਹੋ। ਡਰਾਇਆ ਧਮਕਾਇਆ ਤੇ ਸਾਥੇ ਫੈਸਲਾ ਲਿਖਾ ਲਿਆ ਸੀ, ਫੈਸਲਾ ਲਿਖ ਕੇ ਆ ਗਏ। ਉਹਦੇ ਬਾਅਦ ਸਾਡੇ ਕੋਈ ਇੱਕ ਡੇਢ ਮਹੀਨਾ ਸ਼ਾਂਤੀ ਰਹੀ, ਕੋਈ ਬੋਲਿਆ ਨਹੀਂ ਹੈਗਾ। ਉਹਦੇ ਬਾਅਦ ਇਹ ਦੋ ਚਾਰ ਦਿਨ ਪਹਿਲਾਂ ਦੀ ਗੱਲ ਹੈ, ਗੱਡੀਆਂ ਲੈ ਕੇ ਘੁੰਮਦੇ ਰਹੇ ਸਾਡੀ ਦੁਕਾਨ ਦੇ ਅੱਗੇ ਪਿੱਛੇ, ਅਤੇ ਸਾਨੂੰ ਫੋਨ ਆਇਆ ਕਹਿੰਦੇ ਵੀ ਤੁਹਾਡੀ ਦੁਕਾਨ ਦੇ ਅੱਗੇ ਗੱਡੀਆਂ ਘੁੰਮਦੀਆਂ ਕਿਆ ਗੱਲ ਹੈ। ਜਦੋਂ ਅਸੀਂ ਬਾਹਰ ਨਿਕਲੇ 5-7 ਮੁੰਡੇ ਹੋਰ ਸੀਗੇ ਦੁਕਾਨ 'ਤੇ, ਵੈਸੇ ਹੀ ਖੜ੍ਹੇ ਕਰਿਆਨੇ ਦੀ ਦੁਕਾਨਾਂ ਸਾਡੀਆਂ, ਸਾਨੂੰ ਦੇਖ ਕੇ ਉਹ ਭੱਜ ਗਏ। ਪਿੰਡ ਜਾ ਕੇ ਉਹਨਾਂ ਨਾਲ ਸਾਡੇ ਭਤੀਜੇ ਦੇ ਘਰ ਅਤੇ ਭਾਈ ਦੇ ਘਰ ਹਮਲਾ ਕਰ ਦਿੱਤਾ। ਹਮਲਾ ਵੀ ਇੰਨਾ ਜ਼ਬਰਦਸਤ ਕਰਿਆ ਕਿ ਸਾਨੂੰ ਪਿੰਡ ਦੇ ਬੰਦੇ ਜਦੋਂ ਨਿਕਲੇ ਤਾਂ ਅਸੀਂ ਬਚੇ ਆ, ਉਸ ਬੰਦੇ ਭੱਜ ਗਏ ਉਹਨਾਂ 'ਚੋਂ, ਅਤੇ ਸਾਡੇ ਕੁਛ ਬੰਦੇ ਫੱਟੜ ਹੋ ਗਏ ਹੋਸਪਿਟਲ ਦੇ ਵਿੱਚ ਪਏ। ਜਿਹੜੇ 3 ਹਮਲਾਵਰ ਫੜੇ ਆ ਉਹ ਸਾਡੀ ਪੰਚਾਇਤ ਸਾਰੇ ਇਕੱਠੀਆਂ ਹੋਈਆਂ, ਉਹਨਾਂ ਨੇ ਰਾਤ ਨੂੰ ਪਰਚਾ ਕੱਟ ਹੋਇਆ, ਅਫਸਰ ਆ ਕੇ ਪਰਚਾ ਕੱਟਿਆ ਤਾਂ ਕਿਤੇ ਉਹ ਅੰਦਰ ਹੋਏ ਆ। ਉਹਨਾਂ ਪਰ ਵੀ ਕੋਈ ਕਾਰਵਾਈ ਨਹੀਂ ਕਰੀ, ਕਿਉਂਕਿ ਉਹਨਾਂ 'ਚੋਂ ਪੂਰੇ ਬੰਦੇ ਨਹੀਂ ਨਾ ਅੰਦਰ ਕਰੇ ਹੈਗੇ, ਸਿਰਫ 3 ਬੰਦੇ ਕਰੇ। ਜਦੋਂ ਇਹਨਾਂ ਨੂੰ ਅਸੀਂ ਕਿਹਾ ਵੀ ਇਹ ਬੰਦੇ ਨੂੰ ਵੀ ਅੰਦਰ ਕਰੋ ਤਾਂ ਕੋਈ ਵੀ ਉਹ ਨਹੀਂ ਹੋਇਆ। ਹਾਂਜੀ, ਪਿੰਡ ਦੇ ਬੰਦੇ ਸੀਗੇ, ਕੁਛ ਬਾਹਰ ਦੇ ਸੀਗੇ ਬੰਦੇ, 15-20 ਬੰਦੇ ਸੀਗੇ ਜਿਹਨਾਂ ਕੁੱਟਮਾਰ ਕਰਨ ਵਾਸਤੇ ਬੜੇ ਸੀਗੇ, ਪਰ ਅਸੀਂ ਉਹਨਾਂ 'ਚੋਂ ਬਚ ਗਏ। ਪਰ ਜਦੋਂ ਅਸੀਂ ਉਹਨਾਂ ਨੂੰ ਲੈ ਕੇ ਇੱਥੇ ਕਚਹਿਰੀਆਂ ਦੇ ਵਿੱਚ ਆਏ ਬੰਦਿਆਂ ਨੂੰ, ਤਾਂ ਅਚਾਨਕ ਸਾਡੇ ਭਰਾ ਦੇ ਕੋਲੋਂ ਮੋਬਾਈਲ ਖੋਲਿਆ। ਮੋਬਾਈਲ ਖੋਣ ਤੋਂ ਬਾਅਦ ਉਹ ਕਹਿੰਦੇ ਮੋਬਾਈਲ ਲਿਆਓ, ਅਤੇ ਵੀ ਤੁਸੀਂ ਫੋਟੋ ਖਿੱਚਦੇ। ਅਸੀਂ ਕੋਈ ਵੀ ਫੋਟੋ ਨਹੀਂ ਸੀ ਖਿੱਚੀ, ਵੀ ਜਦੋਂ ਮੋਬਾਈਲ ਲੈ ਕੇ ਸਰਪੰਚ ਸਾਹਿਬ ਨੂੰ ਅਸੀਂ ਦੱਸਿਆ, ਪੁਲਿਸ ਵਾਲਿਆਂ ਨਾਲ ਪਿੱਛੋਂ ਮੋਬਾਈਲ ਖੋਲਿਆ। ਦੁਕਾਨ ਨੂੰ ਸੌਦਾ ਲੈਣ ਗਈ ਕੱਲੀ, ਉਹਨੇ ਕਰਕੇ ਦੁਕਾਨ ਬੰਦ ਹੋ ਗਈ, ਜਦ ਵਾਪਸ ਆਈ ਇਹਨਾਂ ਨੇ ਜਦ ਵੀ ਮੇਰੇ ਕੱਪੜੇ ਪਾੜਤੇ। ਸ਼ਨੀਵਾਰ ਨੂੰ ਉਹਨਾਂ ਨੇ ਸਾਡੇ ਘਰ ਪਰ ਹਮਲਾ ਕਰਿਆ, ਸਾਡੇ ਘਰ ਆਦਮੀ ਕੋਈ ਨਹੀਂ ਤਾਂ ਹੈਗਾ, ਨਿਆਣੇ ਤੇ ਛੋਟੇ ਛੋਟੇ ਕੋਠੇ ਪਰ ਖੇਡਦੇ, ਤੇ ਉਹਨਾਂ ਦੇ ਵੀ ਸੱਟਾਂ ਵੱਜੀਆਂ। ਤੇ ਕੱਲ ਪਰਸੋਂ ਸ਼ਨੀਵਾਰ ਨੂੰ ਰਾਤ ਨੂੰ 8:30 ਜੀ ਘਰ ਆ ਕੇ 2-3 ਗੱਡੀਆਂ ਭਰ ਕੇ ਇਹਨਾਂ ਨੇ ਬੰਦੇ ਨੇ, ਸਾਡੇ ਘਰ ਆਦਮੀ ਕੋਈ ਨਹੀਂ ਤਾਂ ਹੈਗਾ, ਤੇ ਕੱਲ ਤੇ ਥਾਣੇ ਵਿੱਚ ਬੁਲਾਇਆ ਇਹਨਾਂ ਨੇ ਬਿਨਾਂ ਧੱਕੇ ਦੇ ਮੇਰੇ ਆਦਮੀ ਵੜ ਕੇ ਕੁੱਟਿਆ। ਵੀ ਅਗਲਾ 'ਚ ਬੰਦ ਕਰੋ, 381 ਦਾ ਪਰਚਾ ਕਰੋ, ਉਸ ਟਾਈਮ ਤਾਂ ਪਰਚਾ ਕਰਿਆ ਨਹੀਂ। ਫਿਰ ਇਹਨਾਂ ਨਾਲ ਜਿਹੜੇ ਬੰਦੇ ਸੀਗੇ ਹੋਰ ਨਾਲ ਦੇ, ਉਹਨਾਂ ਨੇ ਮੈਨੂੰ ਕੁੱਟ ਕੇ ਡੰਡਿਆਂ ਨਾਲ ਪੈਲਟਾਂ ਮਾਰੀਆਂ, ਪੁੱਠੇ ਕਰਕੇ ਮੇਰੇ ਤਾਂ ਪੈਂਟ ਵੀ ਖੋਲ੍ਹ ਲਈ, ਨੰਗਾ ਹੀ ਕਰਤਾ ਸੀਗਾ, ਬਹੁਤ ਕੁੱਟਿਆ। ਉਹ ਕਹਿੰਦਾ ਵੀ ਤੈਂ ਤੁਹਾਡੀ ਵੀਡੀਓ ਵੀ ਬਣਾਈ ਹੈ। ਮੈਂ ਸਰ ਤੁਸੀਂ ਡਰਿੰਕ ਕੀਤੀ ਸੀ ਤਾਂ ਹੀ ਬਣਾਈ ਹੈ, ਤੁਸੀਂ ਪਿੰਡ 'ਚ ਫਿਰ ਰਾੜਾਂ ਲੈ ਕੇ ਭੱਜੇ, ਜਿਹੜੀ ਉਹਨਾਂ ਦੇ ਹਥਿਆਰ ਸੀਗੇ ਵੀ ਉਹਨਾਂ ਨੇ ਕਿਹਾ ਸੀਗਾ ਵੀ ਲੈ ਕੇ ਫਰਾਰ ਕਰ ਦਿਓ। ਇੱਕ ਤੁਹਾਡੇ ਖਿਲਾਫ ਧਰਨਾ ਦਿੱਤਾ ਜਾ ਰਿਹਾ ਹੈ ਕੁਛ ਆਲਮਪੁਰ ਦੇ ਪਿੰਡਾਂ ਵੱਲੋਂ, ਕਿਆ ਚੱਕਰ ਹੈ ਸਾਰਾ ਇਹ?
ਤੇ ਉਹਦੇ ਵਿੱਚ ਇੱਕ ਪਾਰਟੀ ਦੇ ਪਿੰਡ ਤੇ ਜੋ ਧੱਕਾਸ਼ਾਹੀ ਜੋ ਵੀ ਹੋਏ ਸੀ ਬੰਦੇ ਆਏ ਸੀ ਉਹਦੇ ਸੰਬੰਧ 'ਚ ਪਰਚਾ ਦਰਜ ਕਰਤਾ ਸੀ ਉਹਦੇ ਵਿੱਚ ਅਸੀਂ ਜਿਹੜੇ ਕੜਕੇ ਸੀ ਬਾਹਰੋਂ ਆਏ ਸੀ ਉਹ ਗ੍ਰਿਫਤਾਰ ਕਰ ਲਏ ਅਤੇ ਇਹਦੇ ਕਰਕੇ ਜਿਹੜੇ ਲੜਕੇ ਗ੍ਰਿਫਤਾਰ ਕੀਤੇ ਨੇ ਉਹਨਾਂ ਦੇ ਝਗੜੇ ਦੇ ਸੰਬੰਧ 'ਚ ਕਿਹਨੇ ਸ਼ਿਕਾਇਤ ਕਰੀ ਤੁਹਾਨੂੰ ਕਿਹੜੀ ਪਾਰਟੀ ਆਉਂਦੀ ਸੀ ਸਾਡੇ ਵੱਲ ਇੱਕ ਅਮਰੀਕ ਸਿੰਘ ਹੈ ਹਰਮੋਹਨ ਸਿੰਘ ਉਹਨਾਂ ਕੋਲੋਂ ਇਹ ਸ਼ਿਕਾਇਤ ਆਈ ਸੀ ਅਤੇ ਅਸੀਂ ਦੇਖਿਆ ਮੌਕਾ ਮਾਰਿਆ ਕੀਤਾ ਜਾ ਕੇ ਦੇਖਿਆ ਚਾਰੇ ਪਾਸੇ ਉੱਥੇ ਟਾਈਲਾਂ ਵਗੈਰਾ ਪੱਤਰ ਵਗੈਰਾ ਪਹੁੰਚ ਲਏ ਅਤੇ ਟੈਂਕੀ ਦਾ ਨੁਕਸਾਨ ਕੀਤਾ ਸਾਡੇ ਸ਼ੀਸ਼ੇ ਵੀ ਤੋੜੇ ਅਤੇ ਲੋਕ ਫਿਰ ਤੁਹਾਡੇ ਖਿਲਾਫ਼ ਕਿਉਂ ਕਰ ਰਹੇ ਸੀ ਹੁਣ ਕਹਿ ਸਕਦੇ ਹਾਂ ਗਲਾਸੀ ਜਿਹੜਾ ਬਿਲਕੁਲ ਅਸੀਂ ਜਸਟਿਸ ਦੇ ਰਹੇ ਹਾਂ ਇਨਸਾਫ ਕੀਤਾ ਦੋ ਐਵੀਡੈਂਸ ਫੈਕਟ ਸਾਡੇ ਆਏ ਦੋ ਸਟੇਟਮੈਂਟ ਉਸੇ ਹਿਸਾਬ ਨਾਲ ਕਰ ਰਹੇ ਲੜਕਾ ਕੁੱਟਣ ਦੇ ਸੰਬੰਧ 'ਚ ਕੋਈ ਗੱਲਬਾਤ ਕਰਦੇ ਲੜਕਾ ਕੁੱਟਿਆ ਕੋਈ ਉਹ ਸਾਡੇ ਵਾਸਤੇ ਐਵੇਂ ਪ੍ਰੈਸ਼ਰ ਪਾਉਣ ਨੂੰ ਕਰ ਰਿਹਾ ਇਸ ਲਈ ਚਾਹੁੰਦੇ ਸੀ 307 ਦੋ ਪਰਚਾ ਲੇਕਿਨ ਦੇਖੋ ਜਦੋਂ ਦੋ ਸੱਚਾਈ ਹੈ ਅਸੀਂ ਤਾਂ ਉਹ ਲਿਖੂ ਠੀਕ ਹੈ ਬਿਲਕੁਲ ਇਹ ਝੂਠ ਹੈ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ ਕਿ ਅਸੀਂ ਕਿਸੇ ਨੂੰ ਕੁੱਟਿਆ ਗੱਡੇ ਮਾਰ ਕੇ ਠੀਕ